ਨਾਜ਼ਰੀਨ, ਅੱਜ ਅਸੀਂ ਤੁਹਾਨੂੰ ਲੈ ਕੇ ਜਾ ਰਹੇ ਹਾਂ ਲਾਹੌਰ ਦੇ ਇਲਾਕੇ ਬਦਾਮੀ ਬਾਗ, ਜਿੱਥੇ ਤੁਹਾਨੂੰ ਤਕਸੀਮੇ ਬਰ ਸਗੀਰ ਤੋਂ ਪਹਿਲਾਂ ਦੇ ਦੋ ਮੰਦਰ ਮੰਗਲਾ ਮਾਈ ਤੇ ਲਾਲ ਮੰਦਰ ਦਿਖਾਏ ਜਾਣਗੇ। ਫਿਰ ਤੁਹਾਨੂੰ ਸ਼ਾਦਰਾ ਦੇ ਪਰੀ ਮਹੱਲੇ ਵਿੱਚ ਮੌਜੂਦ ਇੱਕ ਪੁਰਾਣਾ ਗੁਮਨਾਮ ਮੰਦਰ ਵੀ ਵਿਖਾਇਆ ਜਾਏਗਾ। ਬਸ ਗੁਜ਼ਾਰਿਸ਼ ਹੈ ਕਿ ਵੀਡੀਓ ਨੂੰ ਆਖਿਰ ਤੱਕ ਵੇਖਿਆ ਜਾਏ। ਲਓ ਜੀ, ਟੀਮ ਅਨਮੋਲ ਪੰਜਾਬੀ ਨੇ ਆਪਣੇ ਸਫ਼ਰ ਦਾ ਆਗਾਜ਼ ਕਰ ਦਿੱਤਾ ਹੈ। ਅੱਜ ਮੌਸਮ ਤੇ ਸਰਦ ਹੈ, ਲੇਕਿਨ ਧੁੱਪ ਵੀ ਕਰਾਰੀ ਨਿਕਲੀ ਹੋਈ ਹੈ। ਸਾਡੀ ਗੱਡੀ ਗੁਲਬਰਗ ਦੇ ਇਲਾਕੇ ਚੋਂ ਹੁੰਦੀ ਹੋਈ ਜਾ ਰਹੀ ਹੈ। कुरैशी भाई, आज आप 8 बजे का कॉल टाइम था और आज आप लेट आए हैं। हाँ, मुझे तो आप हर दफ़ा कहते हैं आज आप लेट आए हैं। ये आप बताएं ना ज़रा, आज आप क्यों लेट आए हैं? हम लोग यार आपका भी कोई शिकायत तो बता दें आप भी। जी अली भाई, आपने मुझे कहा था कि 8 बजे राइट टाइम आप पहुंच जाओ। मैं पहुंच गया था, बट आप अभी भी नहीं पहुंचे। आज आप फिर लेट हैं। हाँ यार, वो वजह ये थी कि आज मेरा दिल चाह था लेट आने का। बस ठीक है यार, हो गई एक दफ़ा, कोई बात नहीं। तीनों बैठ गए ऐसे गिले करने, क्या हो गया? कोई बात नहीं यार, कोई बात नहीं। ਯਾਰ, ਅਗਰ ਸ਼ਨਾਵਰ ਤੇ ਡਰਾਈਵਰ ਅਕਸਰ ਕਾਲ ਟਾਈਮ ਦੇ ਬਾਵਜੂਦ ਦੇਰ ਨਾਲ ਆਉਂਦੇ ਨੇ ਤੇ ਕੁਰੈਸ਼ੀ ਸਾਹਿਬ ਨੂੰ ਵੀ ਥੋੜੀ ਜਿਹੀ ਗੁੰਜਾਇਸ਼ ਮਿਲਣੀ ਚਾਹੀਦੀ ਹੈ ਨਾ। ਹੋ ਸਕਦਾ ਘਰ ਦੇ ਕੰਮਕਾਜ ਕਰਕੇ ਆ ਰਹੇ ਹੋਣ, ਜਾਂ ਉਹਨਾਂ ਨੇ ਵੀ ਕਾਮਯਾਬ ਇਜ਼ਦਵਾਜੀ ਜ਼ਿੰਦਗੀ ਦਾ ਇਹ ਰਾਜ਼ ਸੁਣ ਲਿਆ ਹੋਵੇ ਕਿ ਅਗਰ ਅੱਛੀ ਜ਼ਿੰਦਗੀ ਗੁਜ਼ਾਰਨੀ ਹੈ ਤਾਂ ਚੁੱਪ ਕਰਕੇ ਬੇਗਮ ਦੇ ਥੱਲੇ ਲੱਗ ਜਾਓ। ਅਸੀਂ ਸਭ ਤੋਂ ਪਹਿਲੇ ਪਹੁੰਚਣਾ ਹੈ ਲਾਹੌਰ ਦੇ ਇਲਾਕੇ ਬਦਾਮੀ ਬਾਗ। ਨਾ ਸੁਣ ਕੇ ਤੇ ਤੁਹਾਨੂੰ ਲੱਗੇਗਾ ਕਿ ਜਿਵੇਂ ਤੁਹਾਨੂੰ ਅਸੀਂ ਐਸੀ ਜਗ੍ਹਾ ਤੇ ਲੈ ਕੇ ਜਾ ਰਹੇ ਹਾਂ ਜਿੱਥੇ ਕੋਈ ਵਸੀ ਔਰ ਅਰੀਜ਼ ਬਾਗ ਹੈ, ਲੇਕਿਨ ਇਹ ਤੁਹਾਡੀ ਗਲਤਫਹਿਮੀ ਹੋ ਸਕਦੀ ਹੈ ਜਾਂ ਖੁਸ਼ਫਹਿਮੀ, ਕਿਉਂਕਿ ਹੁਣ ਤੇ ਇੱਥੇ ਕੁਝ ਨਹੀਂ। ਅਲਬੱਤਾ 100 ਸਾਲ ਪਹਿਲਾਂ ਇਸ ਇਲਾਕੇ ਬਦਾਮੀ ਬਾਗ ਵਿੱਚ ਇੱਕ ਸਰਸਬਜ਼ ਬਾਗ ਦੀ ਮੌਜੂਦਗੀ ਦਾ ਪਤਾ ਚੱਲਦਾ ਹੈ। ਉਸ ਦੌਰ ਵਿੱਚ ਲੋਕ ਬਦਾਮੀ ਬਾਗ ਦੇ ਖੂਬਸੂਰਤ ਸਬਜ਼ਿਆਂ ਨੂੰ ਵੇਖ ਕੇ ਹੈਰਤ 'ਚ ਮੁਬਤਲਾ ਹੋ ਜਾਂਦੇ ਹੋਣਗੇ। ਲਾਹੌਰ ਦੇ ਸ਼ੇਰਾਂ ਵਾਲਾ ਦਰਵਾਜ਼ਾ, ਮਸਤੀ ਦਰਵਾਜ਼ਾ, ਯੱਕੀ ਦਰਵਾਜ਼ਾ ਤੇ ਸ਼ਾਹੀ ਕਿਲੇ ਤੋਂ ਬਾਹਰ ਆਉਂਦਿਆਂ ਹੋਇਆਂ ਕਦੀ ਇਹ ਬਾਗ ਨਜ਼ਰ ਆਉਂਦਾ ਹੋਵੇਗਾ। ਹੁਣ ਤੇ ਧੂਆਂ, ਆਲੂਦਗੀ, ਤਰ੍ਹਾਂ ਤਰ੍ਹਾਂ ਦੀਆਂ ਬੱਸਾਂ, ਲਾਰੀਆਂ, ਰੇੜੇ, ਚਿੰਗਚੀ ਆਉਣ ਜਾਣ ਵਾਲੇ ਦਾ ਇਸਤਕਬਾਲ ਕਰਦੇ ਨੇ। ਸੱਚ ਪੁੱਛੋ ਤੇ ਇਲਾਕਾ ਨੋਇਸ ਪੋਲਿਊਸ਼ਨ ਦੀ ਆਮਾਜ਼ਗਾਹ ਬਣ ਚੁੱਕਿਆ ਹੈ। ਇਹਦੇ ਨਾਲ ਹੈਵੀ ਟ੍ਰੈਫਿਕ ਦਾ ਧੂਆਂ ਤੇ ਫਜ਼ਾਈ ਆਲੂਦਗੀ ਇੰਨੀ ਕੁ ਜ਼ਿਆਦਾ ਹੈ ਕਿ ਇੱਥੇ ਸਾਹ ਲੈਣਾ ਮੁਸ਼ਕਲ ਹੋ ਜਾਂਦਾ ਹੈ। ਆਖਿਆ ਜਾਂਦਾ ਹੈ ਕਿ ਲਾਰਡ ਆਕਲੈਂਡ ਦੇ ਜ਼ਮਾਨੇ ਵਿੱਚ ਬ੍ਰਿਟਿਸ਼ ਹਕੂਮਤ ਤੇ ਸਿੱਖਾਂ ਦੇ ਦਰਮਿਆਨ ਇਸ ਤਾਰੀਖੀ ਬਾਗ ਵਿੱਚ ਕਈ ਮੁਆਹਦੇ ਤੇ ਤਕਰੀਬਾਤ ਹੋ ਚੁੱਕੀਆਂ ਨੇ। ਅੱਜ ਵੀ ਪੁਰਾਣੇ ਲਾਹੌਰੀਆਂ ਨੂੰ ਪੁੱਛੀਏ ਤੇ ਉਹ ਦੱਸਦੇ ਨੇ ਕਿ ਕਿਆਮੇ ਪਾਕਿਸਤਾਨ ਤੋਂ ਪਹਿਲਾਂ ਬਦਾਮੀ ਬਾਗ ਦੇ ਮੁਕਾਮ ਤੇ ਬਾਦਾਮ, ਜਾਮਨ, ਨਾਰੰਗੀ, ਅਮਰੂਦ, ਨਾਸ਼ਪਾਤੀ, ਚਕੋਤਰਾ, ਅੰਬ, ਆੜੂ ਦੇ ਪੌਦੇ ਤੇ ਦਰਖਤ ਹੁੰਦੇ ਸਨ। ਇਸ ਵਾਸਤੇ ਤੇ ਲਾਹੌਰ ਨੂੰ ਬਾਗਾਂ ਦਾ ਸ਼ਹਿਰ ਵੀ ਕਿਹਾ ਜਾਂਦਾ ਹੈ। ਖੈਰ, ਅਨਮੋਲ ਪੰਜਾਬੀ ਟੀਮ ਇਸ ਵੇਲੇ ਬਦਾਮੀ ਬਾਗ ਦੀ ਆਟੋ ਮਾਰਕੀਟ ਪਹੁੰਚ ਚੁੱਕੀ ਹੈ। ਇਹ ਇੱਕ ਸਾਹਿਬ ਨਾਸ਼ਤੇ ਦੀ ਰੇੜੀ ਲਾਈ ਖੜੇ ਨੇ। ਇਹਨਾਂ ਨੂੰ ਮਾਈ ਮੰਗਲਾ ਦੇ ਮੰਦਿਰ ਦਾ ਪੁੱਛਨੇ ਆ। इधर पूछना था कि माई मंगला का मंदिर है कोई? वो तो अंदर है। अंदर की तरफ? ਇੱਕ ਹੋਰ ਭਾਈ ਸਾਹਿਬ ਨੇ ਦੱਸਿਆ ਹੈ ਕਿ ਗਲੀ ਦੇ ਅੰਦਰ ਜਾ ਕੇ ਇਹ ਮੰਦਿਰ ਤੁਸੀਂ ਵੇਖ ਸਕਦੇ ਹੋ। ਮੰਦਰ ਦੇ ਕੋਲ ਛੱਡ। ਨਾਲ ਹੀ ਉਹਨਾਂ ਨੇ ਇਸ ਨੌਜਵਾਨ ਦੀ ਜ਼ਿੰਮੇਵਾਰੀ ਲਾ ਦਿੱਤੀ ਕਿ ਟੀਮ ਅਨਮੋਲ ਪੰਜਾਬੀ ਨੂੰ ਮੰਦਿਰ ਤੱਕ ਪਹੁੰਚਾ ਦੇ। ਹਲੇ ਸਵੇਰ ਦਾ ਟਾਈਮ ਹੈ, ਦੁਕਾਨਾਂ ਅਜੇ ਚੰਗੀ ਤਰ੍ਹਾਂ ਨਹੀਂ ਖੁੱਲੀਆਂ, ਵਰਨਾ ਕਾਰੋਬਾਰੀ ਟਾਈਮ ਤੇ ਇੱਥੋਂ ਲੰਘਣਾ ਮੁਸ਼ਕਲ ਹੋ ਜਾਂਦਾ ਹੈ। ਲਓ ਜੀ, ਦੁਕਾਨਾਂ ਦੇ ਬਾਅਦ ਇੱਕ ਨਿੱਕਾ ਜਿਹਾ ਮਹੱਲਾ ਆ ਗਿਆ ਔਰ ਇਹ ਘਰ ਦੇ ਉੱਤੇ ਮਾਈ ਮੰਗਲਾ ਦਾ ਮੰਦਿਰ ਸਾਫ਼ ਦਿਖਾਈ ਦੇ ਰਿਹਾ ਹੈ। ਘਰ ਦਾ ਦਰਵਾਜ਼ਾ ਬਾਹਰੋਂ ਬੰਦ ਹੈ। ਸਾਨੂੰ ਦੱਸਿਆ ਗਿਆ ਹੈ ਕਿ ਜਿਹੜੇ ਸਾਹਿਬ ਇੱਥੇ ਰਹਿੰਦੇ ਨੇ ਉਹ ਕਿਤੇ ਗਏ ਹੋਏ ਨੇ। ਇਸ ਮੰਦਿਰ ਬਾਰੇ ਮਾਲੂਮ ਹੋਇਆ ਕਿ ਤਕਰੀਬਨ 100 ਸਾਲ ਪੁਰਾਣਾ ਹੈ ਤੇ ਇਹ ਬਦਾਮੀ ਬਾਗ ਦੇ ਆਸ-ਪਾਸ ਰਹਿਣ ਵਾਲੀ ਹਿੰਦੂ ਬਰਾਦਰੀ ਵਾਸਤੇ ਉਹਨਾਂ ਦਾ ਨਜ਼ਦੀਕੀ ਮਰਕਜ਼ ਮੰਨਿਆ ਜਾਂਦਾ ਸੀ। ਹੁਣ ਤੇ ਇਲਾਕਾ ਆਟੋ ਪਾਰਟਸ ਦੀ ਮਾਰਕੀਟ ਬਣ ਚੁੱਕਿਆ ਹੈ। ਬਸ ਇੱਥੇ ਚੰਦ ਗਿਣੇ ਚੁਣੇ ਘਰ ਹੀ ਰਹਿ ਗਏ ਨੇ। ਬਾਕੀ ਹਰ ਤਰਫ ਕਮਰਸ਼ੀਅਲ ਪਲਾਜ਼ੇ ਤੇ ਗੋਦਾਮ ਬਣ ਚੁੱਕੇ ਨੇ।
ਚਾਰੋਂ ਪਾਸੋਂ ਕਮਰਸ਼ੀਅਲ ਮਾਰਕੀਟਾਂ 'ਚ ਘਿਰਿਆ ਇਹ ਮੰਦਰ ਕੱਲਾ ਆਪਣੀ ਦਵਾਈ ਦੇ ਰਿਹਾ ਹੈ। ਸ਼ਨਾਵਰ ਤੇ ਕੁਰੈਸ਼ੀ ਸਾਹਿਬ ਆਸੇ-ਪਾਸੇ ਦੇ ਘਰਾਂ ਵਿੱਚੋਂ ਕੋਈ ਅਜਿਹਾ ਰਾਹ ਲੱਭਣ ਦੀ ਕੋਸ਼ਿਸ਼ ਕਰ ਰਹੇ ਨੇ ਜਿਹੜਾ ਮੰਦਰ ਨੂੰ ਵਾਜ਼ੇ ਵੇਖਣ ਵਾਸਤੇ ਕਿਸੇ ਛੱਤ ਤੱਕ ਲੈ ਜਾਏ। ਇਹ ਇੱਕ ਪਲਾਜ਼ੇ ਵਾਲਿਆਂ ਕੋਲ ਇਜਾਜ਼ਤ ਲੈ ਕੇ ਛੱਤ ਤੇ ਗਏ ਤੇ ਨੇ, ਲੇਕਿਨ ਇੱਥੋਂ ਵੀ ਮੰਦਰ ਸਾਫ਼ ਦਿਖਾਈ ਨਹੀਂ ਦੇ ਰਿਹਾ। ਅਸਲ 'ਚ ਆਸੇ-ਪਾਸੇ ਦੀਆਂ ਇਮਾਰਤਾਂ ਬਹੁਤ ਉੱਚੀਆਂ ਨੇ ਤੇ ਮੰਦਰ ਵਾਲਾ ਘਰ ਬੜਾ ਨੀਵਾਂ। ਇਸੇ ਵਜ੍ਹਾ ਤੋਂ ਕੋਈ ਐਸੀ ਜਗ੍ਹਾ ਨਹੀਂ ਮਿਲ ਰਹੀ ਜਿੱਥੋਂ ਮੰਦਰ ਨੂੰ ਸਾਫ਼ ਵੇਖਿਆ ਜਾ ਸਕੇ। ਟੀਮ ਅਨਮੋਲ ਪੰਜਾਬੀ ਨੇ ਦੁਬਾਰਾ ਸਫ਼ਰ ਸ਼ੁਰੂ ਕਰ ਦਿੱਤਾ ਹੈ। ਮੇਨ ਸਰਕਲਰ ਰੋਡ ਤੋਂ ਹੁੰਦੇ ਆਇਆ ਹੁਣ ਸਾਡੀ ਮੰਜ਼ਿਲ ਹੈ ਦਾਤਾ ਨਗਰ ਬਦਾਮੀ ਬਾਗ ਦੇ ਰੇਲਵੇ ਟਰੈਕ ਦੇ ਨਜ਼ਦੀਕ ਆਬਾਦੀ, ਜਿੱਥੇ ਲਾਲ ਮੰਦਰ ਮੌਜੂਦ ਹੈ। ਇਸ ਵੇਲੇ ਬਦਾਮੀ ਬਾਗ ਪੁਲ ਦੇ ਥੱਲਿਓਂ ਰੇਲਵੇ ਟਰੈਕਸ ਦੇ ਇੱਕ ਪਾਸਿਓਂ ਹੁੰਦੀ ਹੋਈ ਸਾਡੀ ਟੀਮ ਜਾ ਰਹੀ ਹੈ ਦਾਤਾ ਨਗਰ ਦੇ ਇਲਾਕੇ ਵਿੱਚ। फाइनल मंदिर है आगे एक साहब ने बाजार वाले इशारा करके दस्या है कि मंदिर ऐसे पासे ही है। थोड़ा जा अगे आए हैं तो कुछ बुजुर्ग बैठे बड़े स्वाद नाल धुप सेक रहे ने। इन्हां नूं पुछया इन्हां ने सानूं दस्या है कि मंदिर पिछली गली च वाकिया है। ਕੁਰੈਸ਼ੀ ਤੇ ਸ਼ਨਾਵਰ ਬਜ਼ੁਰਗਾਂ ਦੇ ਦੱਸੇ ਹੋਏ ਰਸਤੇ ਤੇ ਟੁਰੇ ਜਾ ਰਹੇ ਨੇ। ਯਾਰ ਇਸ ਗਲੀ 'ਚ ਤੇ ਮੰਦਰ ਨਜ਼ਰ ਨਹੀਂ ਆ ਰਿਹਾ। ਜਾਂ ਤੇ ਬਜ਼ੁਰਗਾਂ ਨੇ ਗਲਤ ਦੱਸਿਆ ਜਾਂ ਸਾਡੇ ਲੋਕਾਂ ਨੂੰ ਭੁਲੇਖਾ ਲੱਗ ਗਿਆ। ਯਾਰ ਇਸ ਗਲੀ ਵਿੱਚ ਤੇ ਮੰਦਰ ਕਿਤੇ ਨਜ਼ਰ ਨਹੀਂ ਆ ਰਿਹਾ। ਲਓ ਜੀ ਦੋਨੋਂ ਵਾਪਸ ਆ ਗਏ ਨੇ, ਸ਼ਾਇਦ ਇਸ ਪਾਸੋਂ ਰਸਤਾ ਮਿਲ ਜਾਏ। ਲਓ ਜੀ ਇਹ ਸਾਹਮਣੇ ਵਾਲੇ ਘਰ ਦੇ ਇੱਕ ਪਾਸੇ ਜੇ ਮੰਦਰ, ਲੇਕਿਨ ਇਹਦੇ ਵੱਲ ਰਸਤਾ ਕਿਹੜਾ ਜਾ ਰਿਹਾ ਜੇ ਇਹ ਸਮਝ ਨਹੀਂ ਆ ਰਿਹਾ। ਕੁਰੈਸ਼ੀ ਸਾਹਿਬ ਇੱਕ ਘਰ ਦਾ ਬੂਹਾ ਖੜਕਾ ਰਹੇ ਨੇ ਜਿਹਦੇ ਪਿੱਛੇ ਮੰਦਰ ਵਾਕਿਆ ਹੈ। ਕਿਸੇ ਨੇ ਦੱਸਿਆ ਹੈ ਕਿ ਇਸ ਮਕਾਨ ਦੇ ਪਿਛਵਾੜਿਓਂ ਰਾਹ ਉਧਰ ਜਾਂਦਾ ਜਿੱਥੇ ਮੰਦਰ ਜੇ। ਹੁਣ ਕੁਰੈਸ਼ੀ ਤੇ ਸ਼ਨਾਵਰ ਦੁਬਾਰਾ ਉਸ ਗਲੀ ਨੂੰ ਲੱਭ ਰਹੇ ਨੇ ਜਿੱਥੇ ਉਹ ਮੰਦਰ ਵਾਲਾ ਘਰ ਵਾਕਿਆ ਹੈ। ਉਹ ਯਾਰ ਇਹ ਕੀ, ਇਹ ਦੋਵੇਂ ਤਾਂ ਉੱਥੇ ਹੀ ਆਣ ਖਲੋਤੇ ਨੇ ਜਿੱਥੋਂ ਟੁਰੇ ਸਨ। ਹੁਣ ਪੰਜਾਬੀ ਦਾ ਇੱਕ ਅਖਾਣ ਮੈਨੂੰ ਯਾਦ ਆ ਰਿਹਾ, ਲੇਕਿਨ ਮੈਂ ਬਸ ਇਹਤਰਾਮਨ ਥੋੜੀ ਜਿਹੀ ਤਬਦੀਲੀ ਕਰਕੇ ਕਹਿ ਰਿਹਾ ਕਿ ਜਿੱਥੇ ਦੇ ਚੀਤੇ ਉੱਥੇ ਆਣ ਖਲੋਤੇ। ਤੁਹਾਨੂੰ ਸਮਝ ਤੇ ਆ ही गई होगी। यहाँ से सीधा जाएंगे आप। हाँ हाँ यहाँ से ऐसे बाहर हो गया, ठीक है। ऐसे बाहर होंगे, इस साथ एक गली आती है, इसी हाथ मेन रोड पे, इस रोड पे चढ़ने से पहले। रोड पे चढ़ने से पहले अच्छा। गली में गली है, अंदर आएंगे सामने सीढ़ियाँ हैं, ऊपर चले जाएंगे। ਇਹ ਨੌਜਵਾਨ ਨੇ ਲੱਗਦਾ ਹੈ ਸਹੀ ਦੱਸਿਆ ਹੈ ਕਿ ਇੱਕ ਗਲੀ ਅੰਦਰ ਦੀ ਤਰਫ ਜਾ ਰਹੀ ਹੈ। ਇੱਥੋਂ ਉਹ ਘਰ ਮਿਲ ਜਾਏਗਾ ਜਿੱਥੇ ਮੰਦਰ ਵਾਕਿਆ ਹੈ। ਕੁਰੈਸ਼ੀ ਸਾਹਿਬ ਹੁਣ ਇੰਜ ਟੁਰ ਰਹੇ ਨੇ ਜਿਵੇਂ ਹੁਣ ਇਹਨਾਂ ਨੂੰ ਪੱਕਾ ਰਸਤਾ ਸਮਝ ਆ ਗਿਆ। ਇਹ ਇੱਕ ਛੋਟੀ ਜੀ ਬੰਦ ਗਲੀ ਹੈ ਜਿਹਦੇ ਬਾਰੇ 'ਚ ਦੱਸਿਆ ਗਿਆ ਸੀ। ਤੇ ਇਹ ਉਹ ਘਰ ਜਿੱਥੇ ਮੰਦਰ ਵਾਕਿਆ ਹੈ। ਲਓ ਜੀ ਇਸ ਘਰ ਦਾ ਮਕੀਨ ਨੌਜਵਾਨ ਬਹੁਤ ਹੀ ਖੁੱਲੇ ਦਿਲ ਦਾ ਮਾਲਕ ਹੈ ਜਿਨੇ ਸਾਡੀ ਟੀਮ ਨੂੰ ਅੰਦਰ ਆਉਣ ਦੀ ਇਜਾਜ਼ਤ ਦੇ ਦਿੱਤੀ। ये शुरू हो गया मंदिर, ये देखिए। ये मंदिर शुरू हो गया। अच्छा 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 अच्छा। ये उनका नाम लिखे हुए उनसे। ये कितना पुराना है? ये नहीं पता कि मैं मेरी वालदा यहाँ ले गई थी, साल 1.5 साल का था। ਇਸ ਮੰਦਰ ਦੀਆਂ ਦੀਵਾਰਾਂ ਤੇ ਲੱਗੀਆਂ ਹੋਈਆਂ ਨਿੱਕੀਆਂ ਇੱਟਾਂ ਨੂੰ ਵੇਖ ਕੇ ਪਤਾ ਚੱਲਦਾ ਹੈ ਕਿ ਮੰਦਰ ਘੱਟੋ ਘੱਟ 100-150 ਸਾਲ ਪੁਰਾਣਾ ਹੋਵੇਗਾ। कब तक वो वहाँ से ले और गए। ये एंट्रेंस का दरवाजा हो गया ना, जैसे वो निशान जिस तरह बना होता ਤੇ ਵੇਲੇ ਦੇ ਨਾਲ ਇਹਦੇ ਵਿੱਚ ਕੁਝ ਤਾਮੀਰੀ ਤਬਦੀਲੀਆਂ ਵੀ ਲਿਆਂਦੀਆਂ ਗਈਆਂ ਨੇ। ਇਹ ਵੇਖੋ ਮੰਦਰ ਦੀ ਸੀੜੀਆਂ ਨੂੰ ਜਿਨ੍ਹਾਂ ਲੋਕਾਂ ਨੇ ਪੱਲਿਓਂ ਫੰਡ ਦੇ ਕੇ ਤਾਮੀਰ ਕਰਵਾਇਆ ਉਹਨਾਂ ਦੇ ਨਾਮ ਲਿਖੇ ਹੋਏ ਨੇ। ਇਹਨਾਂ ਸੀੜੀਆਂ ਤੇ ਟਾਈਲਾਂ 1945 ਵਿੱਚ ਲਾਈਆਂ ਗਈਆਂ ਸਨ। ਇਹ ਸਾਹਮਣੇ ਉਰਦੂ ਜ਼ੁਬਾਨ ਵਿੱਚ ਇੱਕ ਤਹਿਰੀਰ ਲਿਖੀ ਹੋਈ ਹੈ, जगमोहन का फर्श अपने पिता दीवान काशीराम निजर की याद में
उनके सपुत्र नरिंजन नाथ नैयर ने लगवाया। ਇਸੇ ਤਰ੍ਹਾਂ ਬਾਕੀ ਸੀੜੀਆਂ ਨੂੰ ਵੀ ਬਣਾਉਣ ਵਾਲਿਆਂ ਦੀ ਤਫਸੀਲਾਂ ਲਿਖੀਆਂ ਨੇ, ਲੇਕਿਨ ਵਕਤ ਦੇ ਨਾਲ ਨਾਲ ਇੰਨੀਆਂ ਮੱਧਮ ਹੋ ਗਈਆਂ ਨੇ ਕਿ ਸਾਫ਼ ਪੜ੍ਹੀਆਂ ਨਹੀਂ ਜਾ ਰਹੀਆਂ। तो कभी कोई यहाँ पे आते हैं लोग वहाँ से? हाँ आते हैं, तस्वीरें तो आगे ले जाते हैं। हाँ जाहिर है वो ताड़ के ले जाते हैं। ये ना इसकी इधर द्वार है ये जो। ये उसकी ये एंट्रेंस थी यानी कि हाँ ये एंट्रेंस है इसकी। दादी वो इंडिया से जब पैदा हुए थे, वो इधर से भागे भगाए फिर हो गया। इंडिया के लोग उधर गए, उधर से इधर आए। माइग्रेशन हो गई। तो घर जो हमारे भी दादा पू के घर होंगे, वो रह गए होंगे उधर। ये अंदर आ गए। ਇਹ ਸਭ ਸਾਡੀ ਟੀਮ ਨੂੰ ਹੁਣ ਅੰਦਰ ਲੈ ਆਏ ਨੇ। ਘਰ ਦੀ ਅੰਦਰੂਨੀ ਸਾਖਤ ਵੀ ਉਦਾਂ ਹੀ ਹੈ ਜਿਵੇਂ ਕਿਸੇ ਜ਼ਮਾਨੇ 'ਚ ਇਹ ਮੰਦਿਰ ਹੁੰਦਾ ਹੋਵੇਗਾ। ਮੰਦਿਰ ਤੇ ਲਿਖੀ ਤਹਿਰੀਰ ਉਰਦੂ ਜ਼ੁਬਾਨ ਵਿੱਚ ਵੇਖ ਕੇ ਬਹੁਤ ਚੰਗਾ ਲੱਗਿਆ ਕਿ ਉਸ ਜ਼ਮਾਨੇ ਦੀ ਹਿੰਦੂ ਬਰਾਦਰੀ ਉਰਦੂ ਜ਼ੁਬਾਨ ਨਾਲ ਕਿੰਨੀ ਮੁਹੱਬਤ ਕਰਦੀ ਹੋਵੇਗੀ। ਘਰ ਨੂੰ ਪੁਰਾਣਾ ਹੋਣ ਪਾਰੋਂ ਕਾਫੀ ਤਬਦੀਲ ਕਰ ਦਿੱਤਾ ਗਿਆ ਹੈ। ਕੁਝ ਨਵੇਂ ਕਮਰੇ, ਨਵੀਂ ਤਾਮੀਰਾਤ ਵੀ ਨਜ਼ਰ ਆ ਰਹੀਆਂ ਨੇ। ਇੱਧਰ ਮੰਦਿਰ ਦੇ ਪੁਰਾਣੇ ਨਿਸ਼ਾਨ ਦਿਖਾਈ ਦੇ ਰਹੇ ਨੇ। ईंटें लगी हैं, बिल्कुल जिस तरह किले में नहीं लगी है। ईंट तो किले में नहीं लगी। बिल्कुल बिल्कुल वही है। सेम है उसकी। ਜਿਵੇਂ ਕਿ ਕੁਰੈਸ਼ੀ ਸਾਹਿਬ ਨੇ ਦੱਸਿਆ ਕਿ ਬਿਲਕੁਲ ਉਹੀ ਨਿੱਕੀਆਂ ਇੱਟਾਂ ਜਿਹੜੀਆਂ ਕਦੀਮ ਮੁਗਲ ਇਮਾਰਤਾਂ ਤੇ 300 ਵਰ੍ਹੇ ਪੁਰਾਣੀਆਂ ਹਵੇਲੀਆਂ ਵਿੱਚ ਲੱਗੀਆਂ ਹੋਈਆਂ ਸਨ। ਇਹ ਮੰਦਿਰ ਪੁਰਾਣੇ ਤੇ ਨਏ ਤਰਜ਼ੇ ਤਮੀਰ ਦਾ ਇੱਕ ਖੂਬਸੂਰਤ ਇਕੱਠ ਦਿਖਾਈ ਦਿੰਦਾ ਹੈ। ਐਸੇ ਛੱਤ ਦੇ ਉੱਤੇ ਆ ਗਏ ਹਾਂ। ਇੱਥੇ ਆਣ ਕੇ ਮੰਦਿਰ ਦਾ ਉੱਪਰ ਵਾਲਾ ਹਿੱਸਾ ਵੇਖਿਆ ਜਾ ਸਕਦਾ ਹੈ। ਇਹ ਵੇਖੋ, ਨਿੱਕੀਆਂ ਸੁਰਖ ਨਾਨਕਸ਼ਾਹੀ ਇੱਟਾਂ ਨਾਲ ਇਹ ਤਮੀਰ ਹੋਇਆ ਹੈ। ਸ਼ਾਇਦ ਇਸੇ ਵਜ੍ਹਾ ਨਾਲ ਇਹਨੂੰ ਲਾਲ ਮੰਦਿਰ ਕਿਹਾ ਜਾਂਦਾ ਹੈ। हमने ये भी मंदिर की जगह है, ये भी मंदिर की है, ये भी मंदिर की है, ये भी सारे मंदिर के घर हैं। हाँ, जितने भी लेकिन घर उस दौर के बाहर से ये बड़ा खूबसूरत बना हुआ है। हाँ असल वरना अमूमन ज़्यादातर होते हैं सीधे, ये इसमें ज़्यादा ना। ये हमारे भी थे इधर, ये उसी का उस पर जगह प्लस्तर नहीं हुए पड़े, ये वही चीज़ें हैं, ये वही चीज़ें और प्लस्तर कर दिया ना इसको। तो ये मजबूत बड़ा है। हाँ माशाल्लाह मजबूत है। ये यानी कि वो लग नहीं रहा जैसे कि अभी भी टूटे नहीं गए, टूटने वाला नहीं है। अभी भी प्लस्तर इसका बड़ा स्ट्रॉन्ग है। हाँ ये अभी प्लस्तर होने थे, जो छोड़ के गए हैं, जब छोड़ के गए हैं, जब प्लस्तर होना था नहीं हो सकता। ये बंद है जो जगह है, ये सारी बंद है। नहीं घर हैं ये भी। अच्छा अच्छा। ये भी घर है। असल बात है जिसके हिस्से में आ गया वो उन्होंने तोड़ लिया अपना हिस्सा, मंदिर का हिस्सा। जिनमें किसी का हिस्से में आया वो तोड़ वरना ये सारा एक ही, हाँ, इसकी एक ही प्रॉपर्टी एक ही बनती है। हाँ ये सारे घर मंदिर के ही हैं। ਬਦਾਮੀ ਬਾਗ ਦੇ ਦਿਲ ਵਿੱਚ ਵਾਕਿਆ ਦਾਤਾ ਨਗਰੀ ਦਾ ਇਹ ਸੁਰਖ ਇੱਟਾਂ ਨਾਲ ਬਣਿਆ ਖੂਬਸੂਰਤ ਨਿੱਕਾ ਜਿਹਾ ਮੰਦਿਰ ਕਿਸੇ ਜ਼ਮਾਨੇ ਵਿੱਚ ਦੂਰੋਂ ਵੇਖਣ ਵਾਲਿਆਂ ਨੂੰ ਆਪਣੀ ਤਰਫ ਖਿੱਚਦਾ ਹੋਵੇਗਾ। ਇਹਦੇ ਆਲੇ ਦੁਆਲੇ ਦਾ ਸਰਸਬਜ਼ ਮਾਹੌਲ ਇਹਨੂੰ ਇੱਕ ਮੁਨਫਰਦ ਸ਼ਨਾਖਤ ਦਿੰਦਾ ਹੋਵੇਗਾ। ਲੇਕਿਨ ਵੇਲੇ ਦੇ ਨਾਲ ਨਾਲ ਇਸ ਇਲਾਕੇ ਦੀ ਆਬਾਦੀ 'ਚ ਇੰਨਾ ਇਜ਼ਾਫਾ ਹੋ ਗਿਆ ਕਿ ਇਹ ਨਿੱਕਾ ਜਿਹਾ ਮੰਦਿਰ ਹੁਣ ਆਲੇ ਦੁਆਲੇ ਦੀ ਇਮਾਰਤਾਂ ਵਿੱਚ ਲੁੱਕ ਕੇ ਰਹਿ ਗਿਆ ਹੈ। ਕੁਰੈਸ਼ੀ ਤੇ ਸ਼ਨਾਵਰ ਮੰਦਿਰ ਵਾਲੇ ਘਰੋਂ ਨਿਕਲੇ ਨੇ ਤੇ ਉਹਨਾਂ ਬਜ਼ੁਰਗਾਂ ਕੋਲੋਂ ਕੁਝ ਫਾਸਲੇ ਤੇ ਮੌਜੂਦ ਇੱਕ ਹੋਰ ਮੰਦਿਰ ਦਾ ਪਤਾ ਪੁੱਛ ਰਹੇ ਨੇ। तो दूसरा मंदिर किस तरफ है? दूसरा मंदिर जो बता रहे थे आप। दूसरा यहाँ पे 2-3 मंदिर हैं। अच्छा अच्छा। यानी ये जो कोना है इससे आगे चले, इससे आगे निकल सीधा चले हैं। सीधा नहीं चले जाना। इससे पूछना कारी मुश्ताक साहब का घर, अच्छा जी। वो सारा मंदिर में बना हुआ है। वो मंदिर ही है। ठीक। वो मंदिर ही था, अब तोड़ के मंदिर है। एक मंदिर फिर उससे आगे आएगा गली में जाके। ठीक। चट्टेर वाला मंदिर भी तो है। हाँ ये गुरुद्वारा है, ये गुरुद्वारा था। ठीक। भाई वो वही देख रहे हैं, बड़े बड़े छोटे नहीं देख। चलें। एक अरहम मेडिकल स्टोर है, वो मंदिर के अंदर ही है। अरहम आपके राइट साइड पे है। ਹੁਣ ਕੁਰੈਸ਼ੀ ਤੇ ਸ਼ਨਾਵਰ ਅੱਗੇ ਵਧ ਰਹੇ ਨੇ। ਇਸ ਛੋਟੇ ਜਿਹੇ ਮਸਰੂਫ ਇਲਾਕੇ ਦਾ ਇੱਕ ਮਕਾਮੀ ਬਾਜ਼ਾਰ ਹੈ।
ਸਬਜ਼ੀ ਵਾਲੇ ਸਾਹਿਬ ਕੋਲੋਂ ਕੁਝ ਰਹਿਨੁਮਾਈ ਲੈਣ ਦੀ ਕੋਸ਼ਿਸ਼ ਕੀਤੀ ਹੈ। इधर आगे आगे से राइट गली सीधा जाके आगे कॉर्नर पे परचून वाली दुकान आएगी, ठीक फिर राइट हैंड होना, फिर थोड़ा सा आगे टावर आएगा, टावर लेफ्ट साइड होगा गली में। पाइन आगे मंदिर है कोई? आ जाओ फिर दिखाओ। किसके पास जाना है आपको? बस मंदिर देखना, मंदिर के पास जाना। ਇਹ ਇੱਕ ਬੱਚੇ ਨੇ ਮੰਦਰ ਦਾ ਰਾਹ ਦੱਸਣ ਦੀ ਖਾਹਿਸ਼ ਦਾ ਇਜ਼ਹਾਰ ਕੀਤਾ ਹੈ ਤੇ ਸਾਡੀ ਟੀਮ ਉਹਦੇ ਨਾਲ ਟੁਰ ਪਈ ਹੈ। अंदर भी गली है, अंदर भी गली है और इनके घर में है मंदिर। ਘਰ ਦੇ ਅੰਦਰ ਜਾ ਕੇ ਪਤਾ ਚੱਲੇਗਾ ਕਿ ਮੰਦਰ ਕਿਸ ਹਾਲਤ ਵਿੱਚ ਹੈ। ਲੋ ਜੀ, ਇਸ ਘਰ ਵਾਲਿਆਂ ਦੀ ਮਿਹਰਬਾਨੀ ਕਿ ਉਹਨਾਂ ਨੇ ਘਰ ਦੇ ਅੰਦਰ ਆਉਣ ਦੀ ਇਜਾਜ਼ਤ ਦੇ ਦਿੱਤੀ ਹੈ। ਇਹ ਮੰਦਰ ਵੀ ਹੁਣ ਬਸ ਇੱਕ ਰਿਹਾਇਸ਼ਗਾਹ ਬਣ ਚੁੱਕਿਆ ਹੈ। ਜ਼ਾਹਿਰ ਹੈ ਤਕਸੀਮੇ ਬਰੇ ਸਗੀਰ ਤੋਂ ਬਾਅਦ ਭਾਰਤ ਤੋਂ ਹਿਜਰਤ ਕਰਕੇ ਆਉਣ ਵਾਲਿਆਂ ਨੂੰ ਇਹੋ ਜਿਹੀਆਂ ਰਿਹਾਇਸ਼ਾਂ ਹੀ ਮਿਲੀਆਂ ਸਨ। इधर घर के अंदर मंदिर का सिर्फ एक हिस्सा ही मौजूद है। हाँ, वो ना सीढ़ी नहीं है हमारे पास ना, ऊपर बच्चों की वजह से ना सीढ़ी नहीं रखते। सही। वैसे गुंबद है उसका? हाँ, गुम्बद है। तो जा फिर इधर से आप जाएंगे बाहर जाकर वो गेट की तरफ, बाहर गोदाम है, गोदाम में से गेट की बाहर आके वेख्या तो दूर मंदिर का उतले वाला हिस्सा दिखाई दे रहा है। यह मंदिर इर्द गिर्द फैलदी आबादियां ते फैक्ट्रियां विच गुम होके रह गया है। हुण टीम ने अगली मंजिल वाल रुख कीता है। साडी अगली मंजिल है शादरा लाहौर च वाक़या एक गुमनाम मंदिर। नाजरीन, साडी इन्हां वीडियोज़ का मकसद इस खिते की रंगा रंग सकाफती ते तारीखी अहमियत नूं उजागर करना है, खास तौर पर उन्हां इमारतां दे जरिए जिहड़ियां इस खिते की शानो शौकत, इसकी इलमी, अदबी ते मजहबी अहमियत की अक्कासी करदियां ने। साडी कोशिश है कि इन्हां इमारतां नूं सिर्फ एक मजहबी ताल्लुक की बजाय एक तारीखी ते तामीराती शाहकार के तौर पर पेश किया जाए। यह समझण की गल है कि यह इमारतां सिर्फ पत्थर ते इट्टां दा ढांचा नहीं, बल्कि साडे माजी दियां दास्ताना सुना रही ने। असी वीडियोज़ के जरिए दास्ताना आइंदा नस्लों तक पहुँचाना चाहते हैं। असी अगली वीडियोज़ विच मुगल, सिख ते ब्रिटिश दौर दी इमारतां नूं भी तुहाडे सामने रखांगे। उन्हां शख्सियात दे तज़किरे भी करांगे जिहड़ी साडी तारीख नाल जुड़ियां होईयां ने। बदामी बाग दे इलाके दे ऐन सामने मंटो पार्क है, जिहदे विच मीनारे पाकिस्तान तामीर होया सी। आज़ादी इंटरचेंज तो लंघदे होए इक्को ही पासे मीनारे पाकिस्तान ते बादशाही मस्जिद दा दिलफरेब मंजर नजर आउंदा है। सड़कां ते रौनक बढ़दी जा रही है और यह इलाका वैसे भी कमर्शियल जोन है। हुण असीं दरियाए रावी ते तामीर करदा नवें पुल तो लंघ रहे हैं। सामने मकबरा जहांगीर दे मीनार दा मोनूमेंट दिखाई दे रहा है। हुण टीम अनमोल पंजाबी दरियाए रावी दे कंढे वाक़या शादरा लाहौर दे इलाके विच पहुंच चुकी है। साडी तहकीक के मुताबिक इधर दो पुराने ते गुमनाम मंदिर मौजूद ने। ਮੰਦਰ ਦੱਸਿਆ ਹੈ ਜਿਹੜਾ ਘਰ ਹੈ ਤਿੰਨ ਮਤਲਬ ਮਕਾਨ ਨਹੀਂ ਇਹਨਾਂ ਦਰਵਾਜ਼ਾ ਕਿਹੜਾ ਇਹਨਾਂ ਦੇ ਘਰ ਦੇ ਵਿੱਚ ਹੀ ਆ, ਮੰਦਰ ਦੀ ਜਗ੍ਹਾ 'ਚ ਘਰ ਬਣੇ ਨੇ। एक मोटरसाइकिल सवार ने कुछ दस्या है कि मंदिर सामने वाले घर च मौजूद है। एक होर साहब मिले ने, ये भी कुछ दसन की कोशिश कर रहे हैं।
ਇੱਧਰੋਂ ਜਾਓ ਉੱਪਰ ਦੀ ਉਹ ਘਾਟੀ ਉਤਰ ਕੇ ਨਾ ਤੇ ਅੰਦਰ ਜਾ ਕੇ ਜਾਂ ਇੱਥੇ ਹੀ ਗੱਡੀ ਖੜੀ ਕਰ ਦਿਓ, ਸਾਹਮਣੇ ਗੱਡੀ ਖੜੀ ਕਰ ਦਿਓ ਤੇ ਮੈਂ ਤੁਹਾਨੂੰ ਦੱਸ ਦਿੰਦਾ ਵਾ, ਉਹ ਜਾ ਕੇ ਮੁਆਇਨਾ ਕਰ ਲਓ ਮੰਦਰ ਦਾ। ਉਹ ਕੈਂਪ ਹੈ, ਨਿਸ਼ਾਨ ਜਿਹਾ ਹੈ ਕਿ ਮੁਕੰਮਲ ਨਹੀਂ ਹੋਇਆ। ਇਹ ਸਾਹਿਬ ਹੈਨ ਬੜੇ ਫਰਾਖ ਦਿਲ, ਸਾਡੀ ਟੀਮ ਨੂੰ ਨਾਲ ਲੈ ਕੇ ਟੁਰ ਪਏ ਨੇ ਕਿ ਆਓ ਤੁਹਾਨੂੰ ਮੈਂ ਮੰਜ਼ਿਲ ਤੱਕ ਲੈ ਜਾਣਾ। ਅਸੀਂ ਘਰ ਵਿੱਚ ਦਾਖਲ ਹੋ ਕੇ ਤੇ ਸੀੜੀਆਂ ਤੋਂ ਉੱਤੇ ਜਾ ਰਹੇ ਹਾਂ। ਇਹ ਨਿਸ਼ਾਨੀ ਹੈ, ਇਹ ਸਾਹਮਣੇ ਗੁਮਨਾਮ ਮੰਦਰ ਦਾ ਬਚਿਆ ਖੁੱਚਾ ਹਿੱਸਾ ਦਿਖਾਈ ਦੇ ਰਿਹਾ ਹੈ। ਆਹਾ, ਕਦੀ ਇਸ ਮੰਦਰ ਵਿੱਚ ਮਜ਼ਹਬੀ ਤਕਰੀਬਾਤ ਹੁੰਦੀਆਂ ਹੋਣਗੀਆਂ। ਹੁਣ ਤੇ ਵਕਤ ਦੇ ਬੇਰਹਿਮ ਹੱਥਾਂ ਵਿੱਚ ਆਪਣੀ ਸ਼ਨਾਖਤ ਵੀ ਖੋ ਚੁੱਕਿਆ ਹੈ। ਹੁਣ ਟੀਮ ਅਨਮੋਲ ਪੰਜਾਬੀ ਬਾਹਰ ਆ ਗਈ ਹੈ ਤੇ ਉਸ ਮੰਦਰ ਵੱਲ ਟੁਰ ਪਈ ਹੈ ਜਿਹਦੇ ਬਾਰੇ ਦੱਸਿਆ ਗਿਆ ਹੈ ਕਿ ਉਹ ਜ਼ਰਾ ਬਿਹਤਰ ਹਾਲਤ ਵਿੱਚ ਮੌਜੂਦ ਹੈ। ਉੱਥੇ ਪਹੁੰਚ ਕੇ ਤੁਹਾਨੂੰ ਉਹਦੀ ਹਾਲਤ ਦਿਖਾਣੇ ਆ। ਇਹ ਮਿਹਰਬਾਨ ਟੀਮ ਦੀ ਰਹਿਨੁਮਾਈ ਕਰ ਰਹੇ ਨੇ। ਇਹ ਨੇ ਬੁਖਾਰੀ ਸਾਹਿਬ, ਇਸ ਇਲਾਕੇ ਦੇ ਰਿਹਾਇਸ਼ੀ। ਤੇ ਇਹ ਇਲਾਕਾ ਪਹਿਲੇ ਵੀ ਰੌਣਕ ਇੰਨੀ ਹੁੰਦੀ ਸੀ ਕਿ ਹੁਣ ਰੌਣਕ ਬਹੁਤੀ ਹੋਈ ਹੈ? ਨਹੀਂ ਪਹਿਲੇ ਵੀ ਇਸ ਤਰ੍ਹਾਂ ਇਹ ਪੁਰਾਣਾ ਹੈ, ਪੁਰਾਣਾ ਸ਼ਾਦਰਾ। ਇਹ ਜਿਹੜੀ ਹੈ ਨਾ, ਇਹ ਨਵੀਆਂ ਚੀਜ਼ਾਂ ਬਣੀਆਂ ਨੇ। ਇਹ ਕਾਫੀ ਵੱਡਾ ਸੀ ਜਿਸ ਵਕਤ ਆਇਆ ਨਾ 55 ਦਾ ਫਲੱਡ। ਅੱਛਾ, 55 ਦਾ ਫਲੱਡ, ਉਦੋਂ ਇਹ ਜਿਹੜਾ ਨਾ ਮੰਦਰ ਦੀ ਤਕਰੀਬਾਤ ਸੀ। ਅੱਛਾ, ਇਹ ਉਦੋਂ ਗਿਰ ਗਿਆ ਫਲੱਡ ਦੇ ਨਾਲ, ਇੱਥੇ ਬੰਨ ਟੁੱਟਾ, ਓਏ ਹੋਏ, ਗਿਰ ਗਿਆ। ਤੇ ਬੜਾ ਵੱਡਾ ਇਹਦਾ ਦਰਵਾਜ਼ਾ ਸੀ ਔਰ ਬੜਾ ਖੂਬਸੂਰਤ ਸੀ। ਪੁਰਾਣੀ ਆਬਾਦੀ ਹੈ ਜੀ ਜੀ, ਇਹਨੂੰ ਕਹਿੰਦੇ ਮਹੱਲਾ ਸਰਾਫਾ। ਅੱਛਾ। ਬੁਖਾਰੀ ਸਾਹਿਬ ਦੱਸ ਰਹੇ ਨੇ ਕਿ ਇਲਾਕਾ ਬਹੁਤ ਪੁਰਾਣਾ ਹੈ ਤੇ ਕਿਆਮੇ ਪਾਕਿਸਤਾਨ ਤੋਂ ਪਹਿਲਾਂ ਇੱਧਰ ਹਿੰਦੂ ਬਰਾਦਰੀ ਬੜੀ ਤਾਦਾਦ ਵਿੱਚ ਆਬਾਦ ਸੀ। ਇਸੇ ਵਾਸਤੇ ਇੱਥੇ 2 ਮੰਦਰ ਬਣਾਏ ਗਏ। ਬੁਖਾਰੀ ਸਾਹਿਬ ਨੇ ਪਹਿਲੇ ਵਾਲੇ ਮੰਦਰ ਦੇ ਮੁਤਲਕ ਦੱਸਿਆ ਕਿ 1955 ਵਿੱਚ ਸੈਲਾਬ ਦੇ ਦੌਰਾਨ ਬੰਨ ਟੁੱਟ ਜਾਣ ਦੇ ਪਾਰੋਂ ਇਸ ਤਰਫ ਇੱਕ ਸੈਲਾਬੀ ਰੇਲਾ ਆਇਆ। ਇਸ ਮੰਦਰ ਨੂੰ ਕਾਫੀ ਨੁਕਸਾਨ ਪਹੁੰਚਿਆ। ਵਾਹ ਜੀ ਵਾਹ, ਇੱਧਰ ਤੇ ਅੰਦਰੂਨੇ ਸ਼ਹਿਰ ਦੇ ਲਾਹੌਰ ਦੀ ਤਰ੍ਹਾਂ ਤੰਗ ਠੰਡੀ ਗਲੀਆਂ ਨੇ, ਉੱਚੀਆਂ ਨੀਵੀਆਂ ਵਲ ਖਾਂਦੀਆਂ ਹੋਈਆਂ। ਘਰ ਵੀ ਤਕਸੀਮੇ ਬਰੇ ਸਗੀਰ ਤੋਂ ਬਹੁਤ ਪਹਿਲੇ ਦੇ ਨੇ। ਇਸ ਇਲਾਕੇ ਨੂੰ ਸ਼ਾਦਰਾ ਦਾ ਮਹੱਲਾ ਸਰਾਪਾ ਕਿਹਾ ਜਾਂਦਾ ਹੈ ਤੇ ਕੁਝ ਲੋਕ ਇਸ ਨੂੰ ਪਰੀ ਮਹੱਲਾ ਵੀ ਕਹਿੰਦੇ ਨੇ। ਜਿਹੜੇ ਹੁਣ ਰੈਸ਼ੀ ਲੋਕ ਨੇ ਨਾ, ਉਹਨਾਂ ਦੇਖੋ ਸ਼ੇਰ ਨਦੀਮ ਹੈਗਾ ਉਹ ਰੈਸ਼ੀ ਜੀ, ਉਹਨਾਂ ਸਾਰੀ ਮੁਰੰਮਤ ਕਰਾਈ ਹੈ। ਲਓ ਜੀ, ਇਹ ਜੇ ਇਸ ਇਲਾਕੇ ਦਾ ਮਸ਼ਹੂਰ ਪਰੀ ਮਹੱਲ। ਨਾਮ ਤੋਂ ਤੇ ਮੈਨੂੰ ਲੱਗਦਾ ਹੈ ਜਿੱਥੇ ਇੱਥੇ ਬਹੁਤ ਸਾਰੀਆਂ ਪਰੀਆਂ ਰਹਿੰਦੀਆਂ ਹੋਣਗੀਆਂ, ਲੇਕਿਨ ਦੱਸਿਆ ਗਿਆ ਹੈ ਕਿ ਇਹਦੇ ਅੰਦਰ 100 ਖਿੜਕੀਆਂ ਤੇ ਦਰਵਾਜ਼ੇ ਮੌਜੂਦ ਨੇ। ਇਹ ਘਰ ਤਕਸੀਮੇ ਬਰੇ ਸਗੀਰ ਦੇ ਦੌਰਾਨ ਕਈ ਸਿਆਸੀ ਮੀਟਿੰਗਾਂ ਦੀ ਮੇਜ਼ਬਾਨੀ ਵੀ ਕਰ ਚੁੱਕਿਆ ਹੈ। ਅਸੀਂ ਕਿਸੇ ਦਿਨ ਇਜਾਜ਼ਤ ਲੈ ਕੇ ਤੁਹਾਨੂੰ ਇਸ ਘਰ ਦੇ ਅੰਦਰ ਦਾ ਵਿਜ਼ਿਟ ਵੀ ਕਰਾਵਾਂਗੇ। यहाँ पे वो कहते हैं काला महल यहाँ होता था, वो सारा डिमोलिश हो गया। ਪਰੀ ਮਹਲ ਦੇ ਸਾਹਮਣੇ ਕਾਲਾ ਮਹਲ ਨਾਮ ਦਾ ਘਰ ਵੀ ਸੀ ਜਿਹੜਾ ਕਿ ਹੁਣ ਢਾਹ ਦਿੱਤਾ ਗਿਆ ਹੈ। ਇਸ ਕਾਲਾ ਮਹਲ ਨਾਮੀ ਘਰ ਦੇ ਮੁਤਲਕ ਕਾਫੀ ਮਨ ਘੜਤ ਕਹਾਣੀਆਂ ਸੋਸ਼ਲ ਮੀਡੀਆ ਤੇ ਮਸ਼ਹੂਰ ਕਰ ਦਿੱਤੀਆਂ ਗਈਆਂ ਨੇ। ਕਿਸੇ ਨੇ ਆਖਿਆ ਕਿ ਇੱਥੇ ਜਿੰਨ ਭੂਤ ਆਬਾਦ ਸਨ ਤੇ ਕਿਸੇ ਨੇ ਇਹਦੇ ਬਾਰੇ ਕੁਝ ਹੋਰ ਆਖਿਆ। ਖੈਰ, ਐਸੀਆਂ ਅਫਵਾਹਾਂ ਤੇ ਵੰਨ-ਸਵੰਨੀਆਂ ਗੱਲਾਂ ਪੁਰਾਣੇ ਘਰਾਂ ਤੇ ਦਰਖਤਾਂ ਦੇ ਬਾਰੇ ਚ ਮਸ਼ਹੂਰ ਕਰ ਦਿੱਤੀਆਂ ਜਾਂਦੀਆਂ ਨੇ। ਇਹਨਾਂ ਤੇ ਜ਼ਿਆਦਾ ਵਕਤ ਜ਼ਾਇਆ ਕਰਨ ਦੀ ਜ਼ਰੂਰਤ ਨਹੀਂ। ਇੱਕ ਗੱਲ ਹੈ ਕਿ ਪਰੀ ਮਹਲ ਹੈ ਬਹੁਤ ਖੂਬਸੂਰਤ। ਇਹ ਕਿਸੇ ਨੇ ਬੜੀਆਂ ਰੀਝਾਂ ਨਾਲ ਤਾਮੀਰ ਕਰਵਾਇਆ ਹੈ। ये देखें, डिज़ाइन देखें, यहाँ से सारा कदीम है। ਇਸ ਇਲਾਕੇ ਵਿੱਚ ਬਾਕੀ ਮਕਾਨਾਤ ਵੀ ਤਕਸੀਮੇ ਬਰੇ ਸਗੀਰ ਤੋਂ ਪਹਿਲਾਂ ਦੇ ਨੇ। ਇੱਥੋਂ ਅੰਦਾਜ਼ਾ ਹੁੰਦਾ ਹੈ ਕਿ ਮਹੱਲਾ ਰਈਸਾਂ ਤੇ ਅਮੀਰਾਂ ਦਾ ਇਲਾਕਾ ਹੋਵੇਗਾ, ਜਿਹੜੇ ਤਕਸੀਮੇ ਬਰੇ ਸਗੀਰ ਤੋਂ ਬਾਅਦ ਹਿਜਰਤ ਕਰਨ ਤੇ ਮਜਬੂਰ ਹੋ ਗਏ। ਇਸੇ ਤਰ੍ਹਾਂ ਹੀ ਕਈ ਅਮੀਰ ਕਬੀਰ ਲੋਕ ਭਾਰਤ ਤੋਂ ਆਪਣੀ ਜਾਇਦਾਦਾਂ ਛੱਡ ਕੇ ਮਜਬੂਰਨ ਇਸ ਤਰਫ ਹਿਜਰਤ ਕਰਕੇ ਪਹੁੰਚੇ ਤੇ ਉਹਨਾਂ ਵਿੱਚ ਕਈਆਂ ਨੂੰ ਤੇ 2 ਕਮਰਿਆਂ ਦਾ ਘਰ ਵੀ ਅਲਾਟ ਨਾ ਹੋ ਸਕਿਆ। ਲਓ ਜੀ, ਗਲੀ ਦੇ ਇੱਕ ਪਾਸੇ ਮੰਦਰ ਦਿਖਾਈ ਦੇ ਰਿਹਾ ਹੈ।
ਇਸ ਮੰਦਰ ਦੀ ਸ਼ਨਾਖਤ ਜਾਂ ਨਾਮ ਦੇ ਬਾਰੇ ਸਾਨੂੰ ਹਜੇ ਤੱਕ ਕੁਝ ਪਤਾ ਨਹੀਂ ਚੱਲ ਸਕਿਆ, ਲੇਕਿਨ ਇਹਦੇ ਤਰਜ਼ੇ ਤਾਮੀਰ ਤੋਂ ਸਾਫ਼ ਪਤਾ ਚੱਲ ਰਿਹਾ ਹੈ ਕਿ ਇਹ ਮੰਦਰ ਕਿਸੇ ਜ਼ਮਾਨੇ 'ਚ ਬੜਾ ਸ਼ਾਨਦਾਰ ਆਲੀਸ਼ਾਨ ਹੋਵੇਗਾ। ਹੁਣ ਇਸ ਮੰਦਰ ਨੂੰ ਲਾਗਿਓਂ ਵੇਖਣ ਲਈ ਟੀਮ ਅਨਮੋਲ ਪੰਜਾਬੀ ਅੱਗੇ ਵਧ ਰਹੀ ਹੈ। ਸਾਨੂੰ ਦੱਸਿਆ ਗਿਆ ਹੈ ਕਿ ਮੰਦਰ ਵੀ ਇੱਕ ਮਹਾਜਰ ਫੈਮਿਲੀ ਨੂੰ ਘਰ ਦੇ ਨਾਲ ਹੀ ਅਲਾਟ ਹੋ ਗਿਆ ਸੀ। ਇਹ ਜੇ ਉਹ ਘਰ ਜਿਹਦੇ ਵਿੱਚ ਮੰਦਰ ਵਾਕਿਆ ਹੈ। विजिट करना इसका नाम कोई आप लोगों यार ना मंदिर नंबर 2 यही लिखा आ रहा है। तो कभी वो हिंदू कम्युनिटी के लोगों ने आके कभी पूछा? आते हैं, क्यों नहीं आते हैं, लेकिन ये काफ़ी देर तक कभी आते हैं, ऐसे कहते तुम आए हैं, ऐसे और भी कोई लोग आ जाते हैं यार अपने जिसके अंदर क्रिश्चन लैंग्वेज ऐसे नंबर प्लेट लगी थी बाहर। कब का है, कोई अंदाज़ा है? बाबा देर का ही है, पुराना ही बाबा, पुराना है, कैमरे पाकिस्तान से काफ़ी पहले का होगा। है भाई जान जो जंग जो लगी सी ना उदों का ही लाट हो गया, उदों का ही साढ़े को हो गया। आप लोग माइग्रेट करके आए होगे ना? हाँ जी, साडा उधर भी माल गोदाम के इधर भी होना है, हो गया। दरवाज़ा ये पुराने दरवाजे, पुराने दरवाजे। हाँ पुराने दरवाजे। ਇਹ ਲੱਕੜੀ ਦਾ ਭਾਰੀ ਦਰਵਾਜ਼ੇ ਤੋਂ ਪਤਾ ਚੱਲ ਰਿਹਾ ਹੈ ਕਿ ਇਹ ਵੀ ਬਹੁਤ ਪੁਰਾਣਾ ਹੈ। ਅਨਮੋਲ ਪੰਜਾਬੀ ਟੀਮ ਇਜਾਜ਼ਤ ਲੈ ਕੇ ਤੇ ਅੰਦਰ ਦਾਖਲ ਹੋ ਗਈ ਹੈ। ਕਿਸੇ ਵੇਲੇ ਇਹ ਮੰਦਰ ਸ਼ਾਹਦਰਾ ਲਾਹੌਰ ਦੀ ਖੂਬਸੂਰਤ ਤੇ ਸ਼ਾਨਦਾਰ ਇਮਾਰਤ ਹੋਵੇਗੀ। ਇਹ ਇੱਕ ਯਾਦਗਾਰ ਹੈ ਜਿਹੜੇ ਲਾਹੌਰ ਦੇ ਰੰਗਾਰੰਗ ਸਕਾਫਤੀ ਵਿਰਸੇ ਦੀ ਅਕਾਸੀ ਕਰਦੀ ਹੈ। ਆਪਣੇ ਵੇਲੇ ਵਿੱਚ ਇਹ ਮੰਦਰ ਹਿੰਦੂ ਬਰਾਦਰੀ ਵਾਸਤੇ ਇੱਕ ਖਾਸ ਮਜ਼ਹਬੀ ਮਰਕਜ਼ ਰਿਹਾ ਹੋਵੇਗਾ। ਇੱਥੇ ਲੋਕ ਆਪਣੀਆਂ ਇਬਾਦਤ ਕਰਦੇ ਹੋਣਗੇ, ਤਿਉਹਾਰ ਮਨਾਉਂਦੇ ਹੋਣਗੇ ਤੇ ਇੱਕ ਦੂਸਰੇ ਨੂੰ ਮਿਲਣ ਵਾਸਤੇ ਆਉਂਦੇ ਹੋਣਗੇ। ਮੰਦਰ ਦੇ ਸਾਹਮਣੇ ਵਸੀਹ ਸੇਨ ਤੋਂ ਅੰਦਾਜ਼ਾ ਹੁੰਦਾ ਹੈ ਕਿ ਇੱਥੇ ਕਾਫੀ ਤਾਦਾਦ ਵਿੱਚ ਲੋਕ ਜਮ੍ਹਾਂ ਹੁੰਦੇ ਹੋਣਗੇ। ਵੈਸੇ ਦਿਲ 'ਚ ਖਿਆਲ ਆਉਂਦਾ ਹੈ ਕਿ ਇਲਾਕਾ ਕੈਸਾ ਮੰਜ਼ਰ ਪੇਸ਼ ਕਰਦਾ ਹੋਵੇਗਾ ਜਦੋਂ ਮੁਸਲਮਾਨ, ਹਿੰਦੂ ਤੇ ਸਿੱਖ ਰਲ ਮਿਲ ਕੇ ਇੱਥੇ ਰਹਿੰਦੇ ਹੋਣਗੇ। ਹੁਣ ਤੇ ਮੰਦਰ ਇੱਕ ਖੰਡਰ ਬਣ ਚੁੱਕਿਆ ਹੈ, ਇੱਕ ਖਾਮੋਸ਼ ਗਵਾਹ ਆਪਣੇ ਹੁਸੀਨ ਤੇ ਸੁਨਹਿਰੇ ਮਾਜ਼ੀ ਦਾ। ਵਕਤ ਨੇ ਇਹਦੇ ਉੱਤੇ ਆਪਣੀ ਅਜ਼ਮਤ ਦੀ ਮੋਹਰ ਸਬਤ ਕਰ ਰੱਖੀ ਹੈ। ਇਹਦੀਆਂ ਦੀਵਾਰਾਂ ਵਿੱਚ ਹੁਣ ਵੀ ਇੱਕ ਕਹਾਣੀ ਸਾਹ ਲੈਂਦੀ ਮਹਿਸੂਸ ਹੁੰਦੀ ਹੈ। ਇਸ ਘਰ ਦੇ ਮਿਹਰਬਾਨ ਮਕੀਨ ਨੇ ਆਪਣੀ ਮੁਹੱਬਤ ਤੇ ਖਲੂਸ ਦੇ ਨਾਲ ਸਾਡੇ ਕੈਮਰਾਮੈਨ ਬਲਾਲ ਨੂੰ ਮੰਦਰ ਦੇ ਅੰਦਰ ਜਾਣ ਤੱਕ ਦਾ ਰਸਤਾ ਦੱਸਿਆ, ਬਲਕਿ ਉੱਥੇ ਤੱਕ ਅਪੜਾ ਦਿੱਤਾ। ਤਾਂ ਕਿ ਸਾਡੀ ਵੀਡੀਓ ਬਿਹਤਰ ਅੰਦਾਜ਼ ਵਿੱਚ ਰਿਕਾਰਡ ਹੋ ਸਕੇ। ਬਈ ਸੱਚੀ ਗੱਲ ਹੈ ਕਿ ਉਹਨਾਂ ਦੀ ਮਹਿਮਾਨ ਨਵਾਜ਼ੀ ਨੇ ਸਾਨੂੰ ਬਹੁਤ ਮੁਤਾਸਰ ਕੀਤਾ। ਇੰਜੀ ਤੇ ਨਹੀਂ ਨਾ ਲਾਹੌਰੀਆਂ ਦੀ ਮਹਿਮਾਨ ਨਵਾਜ਼ੀ ਮਸ਼ਹੂਰ ਹੋਈ। ਹੁਣ ਅਸੀਂ ਇਸ ਨੌਜਵਾਨ ਕੋ ਰੁਖਸਤ ਲੈ ਕੇ ਰਵਾਨਾ ਹੋ ਰਹੇ ਹਾਂ। ਬੁਖਾਰੀ ਸਾਹਿਬ ਦਾ ਵੀ ਬਹੁਤ ਸ਼ੁਕਰੀਆ, ਉਹਨਾਂ ਦੀ ਰਹਿਨੁਮਾਈ ਦੇ ਨਾਲ ਹੀ ਤੇ ਅਸੀਂ ਅੱਜ ਸ਼ਾਹਦਰਾ 'ਚ ਵਾਕਿਆ ਇਹ ਦੋਨੋਂ ਮੰਦਰ ਦੇਖਣ ਦੇ ਕਾਬਲ ਹੋ ਸਕੇ ਤੇ ਸ਼ਾਹਦਰਾ ਦੇ ਇਲਾਕੇ ਦੇ ਬਾਰੇ 'ਚ ਬਹੁਤ ਸਾਰੀ ਜਾਣਕਾਰੀ ਮਿਲੀ। ਹੁਣ ਟੀਮ ਅਨਮੋਲ ਪੰਜਾਬੀ ਨੇ ਵਾਪਸੀ ਦੀ ਰਾਹ ਅਖਤਿਆਰ ਕੀਤੀ ਹੈ। ਚਾਹ ਦੀ ਬੜੀ ਤਲਬ ਹੋ ਰਹੀ ਹੈ। ਚਾਹ ਦੀ ਤਲਬ ਹੋਈ ਤੇ ਟੀਮ ਕੋਇਟਾ ਚਾਹ ਪਰਾਠਾ ਹੋਟਲ ਪਹੁੰਚ ਗਈ। ਹੁਣ ਤੁਹਾਨੂੰ ਲਾਹੌਰ ਵਿੱਚ ਜਗ੍ਹਾ ਜਗ੍ਹਾ ਕੋਇਟਾ ਚਾਹ ਪਰਾਠਾ ਹੋਟਲ ਮਿਲਣਗੇ। ਇਹ ਲਾਹੌਰੀਆਂ ਵਿੱਚ ਬੜੇ ਮਕਬੂਲ ਹੋ ਰਹੇ ਨੇ। ਲਾਹੌਰੀ ਬੜੇ ਖੁੱਲੇ ਦਿਲ ਦੇ ਮਾਲਿਕ ਨੇ। ਉਹ ਇੱਧਰ ਆਉਣ ਵਾਲਿਆਂ ਨੂੰ ਆਪਣੇ ਕਾਰੋਬਾਰ ਵਾਸਤੇ ਬੜੀ ਫਰਾਖ ਦਿਲੀ ਨਾਲ ਮੌਕਾ ਦਿੰਦੇ ਨੇ। ਬਈ ਚਾਹ ਨੇ ਰੰਗ ਤੇ ਖੂਬ ਕੱਢਿਆ ਹੈ। ਪਤਾ ਨਹੀਂ ਕੋਈ ਖਾਸ ਕਿਸਮ ਦੀ ਪੱਤੀ ਹੈ ਜਾਂ ਬਣਾਉਣ ਵਾਲੇ ਦਾ ਕਮਾਲ। ਇਹ ਇਲਾਚੀ ਵਾਲੇ ਦੁੱਧ ਵਾਲਾ ਭਾਂਡਾ ਇੱਕ ਪਾਸੇ ਪਿਆ ਹੋਇਆ ਹੈ। 4 सादा चाय, 4 सादा चाय और पराठे कितने? 2 पराठे सादे, ये लच्छे वाले। ਕੁਰੈਸ਼ੀ ਸਾਹਿਬ ਆਰਡਰ ਦੇਣ ਦੇ ਮਾਹਿਰ ਨੇ। ਆਰਡਰ ਦੇ ਰਹੇ ਨੇ 4 ਚਾਵਾਂ 2 ਲੱਛੇ ਵਾਲੇ ਪਰਾਠੇ।
ਇਹ ਲੱਛੇ ਵਾਲੇ ਪਰਾਠਿਆਂ ਨੂੰ ਘਰਾਂ ਵਿੱਚ ਬੀਬੀਆਂ ਵੱਲਾਂ ਵਾਲੇ ਪਰੌਠੇ ਕਹਿੰਦੀਆਂ ਨੇ। ਇੱਧਰ ਇਹ ਸਾਹ ਪਰਾਠੇ ਤਿਆਰ ਕਰ ਰਹੇ ਨੇ। ਪਰਾਠੇ ਤਿਆਰ ਕਰਨ ਦਾ ਵੀ ਵੱਖਰਾ ਹੀ ਅੰਦਾਜ਼ ਹੈ। ਵਾਹ ਜੀ ਵਾਹ, ਇੱਧਰ ਵੇਖੋ ਬਿਰਿਆਨੀ ਵੀ ਸਰਵ ਕੀਤੀ ਜਾ ਰਹੀ ਹੈ। ਲਓ ਜੀ, ਅਨਮੋਲ ਪੰਜਾਬੀ ਟੀਮ ਦੇ ਪਰਾਠੇ ਵੀ ਮੇਜ਼ ਤੇ ਆ ਗਏ। ਖਸਤਾ ਪਰਾਠੇ ਤੇ ਨਾਲ ਅਚਾਰ, ਇਹ ਨਾਲ ਗਰਮਾ ਗਰਮ ਚਾਹ ਵੀ ਆ ਗਈ। ਮੈਨੂੰ ਯਾਦ ਹੈ ਕਿ ਇਸੇ ਵੇਲੇ ਮੇਰੀ ਕੁਰੈਸ਼ੀ ਸਾਹਿਬ ਨਾਲ ਫੋਨ ਤੇ ਗੱਲ ਹੋਈ ਸੀ। ਕੰਮ ਦੀ ਗੱਲ ਤੇ ਕੁਰੈਸ਼ੀ ਸਾਹਿਬ ਨੇ ਥੋੜੀ ਜਿਹੀ ਕੀਤੀ, ਬਸ ਕਦੀ ਪਰਾਠਿਆਂ ਦੀ ਤਾਰੀਫ, ਕਦੀ ਅਚਾਰ ਦੇ ਸਵਾਦ ਤੇ ਗਰਮਾ ਗਰਮ ਦੀ ਚਾਹ ਦੀਆਂ ਚੁਸਕੀਆਂ ਦੀ ਗੱਲ ਕਰਦੇ ਰਹੇ ਤੇ ਮੈਨੂੰ ਚੜਾ ਵੀ ਰਹੇ ਸਨ ਕਿ ਹੁਣ ਅਸੀਂ ਤੁਹਾਡੇ ਬਗੈਰ ਚਾਹ ਪੀ ਰਹੇ ਹਾਂ। ਮੈਂ ਵੀ ਫਿਰ ਜਵਾਬਨ ਨੇ ਅਜਿਹੀ ਗੱਲ ਕੀਤੀ ਕਿ ਫੌਰਨ ਹੀ ਫੋਨ ਬੰਦ ਕਰ ਦਿੱਤਾ। ਲਓ ਜੀ, ਕੁਰੈਸ਼ੀ ਸਾਹਿਬ ਨੇ ਚਾਹ ਦਾ ਕੱਪ ਫੜ ਕੇ ਸ਼ਨਾਵਰ ਵੱਲ ਇੰਜ ਵੇਖਿਆ ਜਿਵੇਂ ਉਹਨੂੰ ਹੁਣ ਇਜਾਜ਼ਤ ਦਿੱਤੀ ਹੋਵੇ ਕਿ ਚੱਲ ਬਈ ਪੁੱਤਰਾ ਸ਼ੁਰੂ ਹੋ ਜਾ। ਖਸਤਾ ਪਰਾਠੇ ਤੇ ਇਲਾਚੀ ਵਾਲੀ ਚਾਹ ਦਾ ਮਜ਼ਾ ਹੀ ਕੁਝ ਹੋਰ ਹੈ। ਲਓ ਸੋਹਣਿਓ ਤੇ ਪਿਆਰਿਓ, ਅੱਜ ਦੀ ਵੀਡੀਓ ਦਾ ਇਖਤਤਾਮ ਹੋਇਆ। ਅਸੀਂ ਉਮੀਦ ਕਰਨੇ ਹਾਂ ਕਿ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਆਪਣੀ ਰਾਏ ਦਾ ਇਜ਼ਹਾਰ ਕਮੈਂਟਸ ਵਿੱਚ ਜ਼ਰੂਰ ਕਰਿਆ ਜੇ। ਅਗਲੀ ਵੀਡੀਓ ਵਿੱਚ ਫਿਰ ਮੁਲਾਕਾਤ ਹੋਏਗੀ। ਆਪਣਾ ਬਹੁਤ ਸਾਰਾ ਧਿਆਨ ਰੱਖਿਓ। ਰੱਬ ਰਾਖਾ।